من الشيطان الرجيم. بسم الله الرحمن الرحيم. اللهم صل على
সুবিধা হবে গাল খাওয়া মেহরবানি মেরি মজাল নেই যে ইজ্জত মুআবু মে সমঝা সকা এক কাহানিয়া তেরে বচ্চে ভি জাননে লেকিন জব তক খুদা গুজারিশ না কীতি রুবাই দা লুৎফ না শাহেরুম নে দরবার লায়া দো খত মিলে এক মুআবিয়া দি তরফ এক সরকার আলী আলাইহিস সালাম দি তরফ দোহা খতাঁ দা মজমুন এক কা মুহাম্মদ দা খলিফা মায়া ਤੁਸੀਂ ਦੀਆ ਮੈਨੂੰ ਭੇਜੇ ਬਾਦਸ਼ਾਹ ਨੇ ਦੁਹਾਂ ਨੂੰ ਜਵਾਬ ਦਿੱਤਾ ਮਜ਼ਮੂਨ ਨੇ ਬਣਾਇਆ ਤੂੰ ਸਾਨੂੰ ਮੈਂ ਦਾਵਾ ਕੀਤਾ ਹੈ ਮੈਂ ਖਲੀਫਾ ਮੈਂ ਖਲੀਫਾ ਮੈਨੂੰ ਕਿਵੇਂ ਪਤਾ ਲੱਗੇ ਲਿਹਾਜ਼ਾ ਤੂੰ ਸਾਨੂੰ ਇਹ ਆਪਣਾ ਆਪਣਾ ਨੁਮਾਇੰਦਾ ਭੇਜੋ ਤਾਂ ਕਿ ਮੈਂ ਪਤਾ ਕਰਾਂ ਅਸਲ ਵਾਰਿਸ ਕੌਣ ਹੈ ਅਸਲ ਵਾਰਿਸ ਮੁਆਵਿਆ ਨੇ ਆਪਣਾ ਨੁਮਾਇੰਦਾ ਬਣਾ ਕੇ ਆਪਣਾ ਪੁੱਤਰ ਯਜ਼ੀਦ ਭੇਜਿਆ ਮੇਰੇ ਆਕਾ ਸਰਕਾਰ ਅਲੀ ਅਲੈਹਿਸ ਸਲਾਮ ਨੇ ਆਪਣਾ ਨੁਮਾਇੰਦਾ ਬਣਾ ਕੇ ਆਪਣਾ ਵੱਡਾ ਪੁੱਤਰ ਹਸਨ ਭੇਜਿਆ ਦੋਹੇ ਨੁਮਾਇੰਦੇ ਆ ਗਏ ਦਰਬਾਰ ਲੱਗੋ ਹੈ ਬੜੀ ਪਬਲਿਕ ਬੜਾ ਰਸ਼ ਬਹੁਤ ਬੜੀ ਗੱਲ ਹੈ ਸੱਜੇ ਖੱਬੇ ਕੁਰਸੀਆਂ ਨੁਮਾਇੰਦੇ ਬੈਠ ਗਏ ਬਾਦਸ਼ਾਹ ਨੇ ਸਭ ਤੋਂ ਪਹਿਲੇ ਯਜ਼ੀਦ ਤੂੰ ਪੁੱਛਿਆ ਹਾਂ ਨੁਮਾਇੰਦਾ ਮੈਂ ਸਵਾਲ ਕਰਾਂ ਜਵਾਬ ਦੇ ਸੇ ਹਾਂ ਹਜ਼ੂਰ ਫਿਰ ਬਾਦਸ਼ਾਹ ਪਾਕ ਹਸਨ ਨੂੰ ਵੇਖਿਆ ਦਾ ਸ਼ਹਿਜ਼ਾਦਾ ਮੈਂ ਸਵਾਲ ਕਰਾਂ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਸੇ ਮੇਰਾ ਮੌਲਾ ਮੁਸਕਰਾ ਕੇ ਫਰਮਾਇਆ ਜ਼ਮੀਨਾਂ ਦੀਆਂ ਗੱਲਾਂ ਛੋੜ ਆਸਮਾਨਾਂ ਦੇ ਸਵਾਲ ਪੁੱਛ ਲੈ ਬਸ ਮਿਹਰਬਾਨੀ ਸੁਣਾਵਾਂ ਬਹੁਤ ਕਲੀਲ ਜਿਹੇ ਮੈਂ ਸਵਾਲਾਤ ਮੰਗਵਾਏ ਗਏ ਸਰਗੋ ਦਾ ਜਮੀਆਂ ਦਾ ਬਹੁਤ ਬੜਾ ਜਲ ਦੂਰ ਤੱਕ ਆਏ ਮੋਲਾਈ ਸਵਾਲਾਤ ਕਿਆ ਹੈ ਤਸਵੀਰਾਂ ਸਭ ਤੋਂ ਪਹਿਲੀ ਤੇ ਵੱਡੀ ਤਸਵੀਰ ਚਾਹੀ ਬਾਦਸ਼ਾਹ ਨੇ ਯਜ਼ੀਦ ਨੂੰ ਲਿਖਾਈ ਜਾਣਨਾ ਕਹਿੰਦੀ ਤਸਵੀਰ ਹੈ ਇਹ ਕਹਿੰਦਾ ਜੀ ਮੈਂ ਨਹੀਂ ਜਾਣਦਾ ਦੂਸਰੀ ਤਸਵੀਰ ਜੀ ਮੇਰੇ ਇਲਮ ਵਿੱਚ ਨਹੀਂ ਤੀਸਰੀ ਤਸਵੀਰ ਹਾਂਜੀ ਮੈਨੂੰ ਪਤਾ ਕੋਈ ਨਹੀਂ ਅੱਛਾ ਆਪਣੇ ਮਕਾਮ ਤੇ ਬੈਠ ਬੈਠ ਗਿਆ ਬਾਦਸ਼ਾਹ ਨੂੰ ਪਹਿਲੀ ਤੇ ਵੱਡੀ ਤਸਵੀਰ ਚਾਹੀ ਪਾਕ ਹਸਨ ਨੂੰ ਦਿਖਾਈ ਸ਼ਾਹਜ਼ਾਦਾ ਇਹ ਕਹਿੰਦੀ ਤਸਵੀਰ ਹੈ ਮੇਰਾ ਮੌਲਾ ਤਸਵੀਰ ਦੇਖ ਕੇ ਮੁਸਕਰਾ ਪਿਆ ਭਲ ਮੁਸਕਰਾ ਕੇ ਬਾਦਸ਼ਾਹ ਨੂੰ ਫਰਮਾਇਆ ਉਹ ਜੇ ਪੁੱਛਦਾ ਵੇ ਤਾਂ ਗੱਲ ਖਾਸ ਪੁੱਛਿਆ ਤੇ ਗੱਲ ਆਮ ਇਹ ਗੱਲ ਆਮ ਤੈ ਜ਼ਿੰਮੇ ਲਾਈ ਪਰ ਮੈਨੂੰ ਹੁਣ ਮੈਂ ਦੱਸਾਂ ਆਏ ਬੋਲੇ ਮੇਰੀ ਹਸੀਅਤ ਤੋਂ ਜ਼ਿਆਦਾ ਤੁਸਾਂ ਮੇਰੇ ਨਾਲ ਤਾਉਣ ਕੀਤਾ ਮੇਰੀ ਜ਼ਰੂਰਤ ਤੋਂ ਵੱਧ ਕੇ ਮੇਰੀ ਹੌਸਲਾ ਅਫਜ਼ਾਈ ਫਰਮਾਈ ਮੌਲਾ ਤੁਹਾਨੂੰ ਨਾਲ ਔਲਾਦ ਆਬਾਦ ਰੱਖੇ ਫਿਰ ਅਰਜ਼ ਕਰ ਦੇਣਾ ਜੇ ਪੁੱਛਦਾ ਹਾਂ ਗੱਲ ਕਾਰ ਪੁੱਛਿਆ ਇਹ ਗੱਲ ਆਮ ਤੈ ਜ਼ਿੰਮੇ ਲਾਈ ਪਰ ਮੈਨੂੰ ਹੁਣ ਮੈਂ ਦੱਸਾਂ ਬੋਲੇ ਇਹ ਜਿਹੜੀ ਤੈ ਤਸਵੀਰ ਦਿਖਾਈ ਮੈਨੂੰ ਦਿਖਾਏ ਮੇਰਾ ਮੌਲਾ ਦੇਖ ਕੇ ਮੁਸਕਰਾ ਕੇ ਪਰ ਮੈਨੂੰ ਉਹ ਇਹ ਆਦਮ ਮੈਂ ਪੁਜਾਰਦਾ ਏ ਉਹ ਇਹ ਆਦਮ ਮੈਂ ਪੁਜਾਰਦਾ ਏ ਤੇ ਇੱਕ ਹਵਾ ਅਸਾਂ ਹਵਾ ਅਸਾਂ ਮਿਲਾਈ ਪਰ ਮੈਨੂੰ ਯਾਦ ਰੱਖ ਜਦਾਂ ਖਾਲਿਕ ਤੂੰ ਫਰਮਾਇਆ ਫਿਆ ਕੂਨ ਸਾਥੋਂ ਵਫਾਈ ਹਾਦਰੀ ਯਾਰ
ਲੱਗੀ ਹੈ ਦੇਰ ਜੀ ਜੀ ਮੈਂ ਨੌਕਰ ਹਾਂ ਮੈਂ ਨੌਕਰ ਹਾਂ ਅੱਲਾ ਮੈਂ ਸਾਹਿਬ ਕੋਈ ਮੁਹਤਾਜ ਹੈ ਕਹਿੰਦੀ ਅੱਲਾ ਤੇਰੇ ਪਰਦੇ ਸਲਾਮਤ ਰੱਖੇ ਫਿਰ ਸੁਣਾ ਦੇ ਬਾਈ ਹਾਂ ਮੈਂ ਕੁਲਵਾ ممبر محمد کی قسم ہے اے شعر میں کوٹلہ موسیٰ خان پہ پڑھ رہا ہم ریاست دے وچ ایک سیدادہ ہے روندا اٹھی کھڑا آدے میں سیدہ اے میری جدا قصہ ہے اللہ دے نام تے سوال میں کہا قبلہ دسو پر میں نے آدھا جو پہ آپ لہاوڑ پہ گئی میرا تیو سوال ہے اللہ دے نام تے لسا جڑا آپ لہاوے ہوں دے کن زخمی تے نہیں ہاں زخمی تو نہیں ہوتے پھر سنا دے بھائی ٹکڑے نہیں پوچھتا مختار دا من ایک گل دسا بڑی پیاری آئی علی دی نو رباب منو رباب دا حال سنا بڑی پیاری نو آئی علی دی رباب علی اپنی نو دے کمرے دے روشن دان بند کرے جو میری نو نو گرم نہ لگے بی اپنے مقتول تے وین کیتا رباب اپنے نکے جا پتر دلا چھتا تے چائی مٹھا چونکیا دیئے توں سم باپ کو لبے رہا شالا ہونی ویر نصیب ہے او میں شام بھی کہتے ہو گئی میرے ان حالات عجیب ہے تیرے کفن تے پوچھنا خرچ ہوتا خرچ ہوتا بھلا خون دادے کا حکم ہے ایک دو بل میں سنا سید دادے کا حکم ہے میں معافی چاہنا وقت میرا مکن والا ہے بس مک بھی آئے ایک بل دی میں معافی چاہنا گزر گئے دو یا تر دہاڑے مختار کھاونا ہی چھوڑ دیتا پیونا ہی چھوڑ دیتا ڈاکٹر آخنا مر ویسے تیری زندگی کی لوڑ ہے مختار پھوکا مار کے آخیا کیویں کھانا پیوا اجل زینب کی چادر رکھنے والے دیتا جدا کر لا بس دے رہو اچھا شبیر کے قاتل زندہ ہے ایک نوکر بھجدا ہے مختار مختار مبارک ہوئی کھانا ہی کھا پانی بھی پی جمال پکڑی جائے میں نے معاف کرایا خصوصاً سید جان دیو اے جمال اوئے کبلا جائے میرے امام دی مندری دے نال انگلی دی لگائی ہے جب پیش ہویا نا ادھا دسا اپنے ظلم دسا جرم دسا ادھا مختار کیا پوچھتا ہے میں وہ بے نینا جا کٹھے سید بد بد تو کبلا لمبی کہانی ہے میں ممبر پہ چھوڑے نا مختار اندا سر لہایا لوہے دی تار اس طرح دا سیر ہبا سیرا گھوڑے دے گل پا اتے اپنا نوکر چڑھایا نوکر کو حکم دتا میرے آقا نو آکھے غلام پیادے ہی ہن تن رو رت نہ رو قبلہ سپاہی راوی ہے سپاہی یاد ہے میں سر چاہ کے ایک جنگل دے نال گزریا یاد ہے میں جتھا ایک چھوٹا جا بچہ ہے نکی جی گلری کول ہے ہاں نہ لائی ہوئی یاد ہے میرا گھوڑا دیکھ کے بچہ جنگل تو دوڑیا
ਆਦੇ ਇਹ ਜੇ ਅੰਦਰ ਸੀ ਮੈਂ ਘੋੜਾ ਪਿੱਛੂ ਲਾਇਆ ਪਤਾ ਆਪਣੇ ਆਪ ਨੂੰ ਆਦਾ ਕਿਤੇ ਦੌੜਿਆ ਅੱਲਾ ਜਾਣੇ ਕਦਾਂ ਦਾ ਤਰਸਾ ਯਾਰਾ ਚੱਲੇ ਮੈਂ ਨੇੜੇ ਗਿਆ ਬੱਚਾ ਜ਼ਮੀਨ ਤੇ ਬਹਿ ਗਿਆ ਹੱਥ ਬਲ ਕੇ ਆਦਾ ਮਾਰੇ ਨਾ ਮੈਂ ਯਤੀਮਾ ਅੱਲਾ ਰਾਸੀਆਂ ਪਰਦੇਸੀਆਂ ਮੁਸਾਫਿਰਾਂ ਯਾਰਾ ਕੌਣ ਗਸਰੀ ਚਾਹੇ ਯਾਰਾ ਮੈਂ ਗਰੀਬ ਹਾਂ ਕਸਰੀ ਕੋਈ ਜ਼ੇਵਰ ਨਹੀਂ ਕੋਈ ਕੀਮਤੀ ਸ਼ਾਇ ਨਹੀਂ ਸਿਪਾਹੀਆਂ ਦਾ ਕਮਜ਼ੋਰ ਹੱਥਾਂ ਨਾਲ ਗਲੜੀ ਖੋਲਣ ਲੱਗ ਗਿਆ ਹੁਣ ਭਾਵੇਂ ਰੋ ਤੇ ਭਾਵੇਂ ਸੁਚੈਂਦਾ ਰਹੇ ਸਿਪਾਹੀਆਂ ਦਾ ਮੈਂ ਮਰ ਬੰਨਿਆ ਹਾਂ ਕਮਜ਼ੋਰ ਹੱਥਾਂ ਨਾਲ ਖੁੱਲਦੀ ਗਲਦੀ ਨਾ ਵੇਖਾਂ ਹਾਂ ਸਿਪਾਹੀਆਂ ਦਾ ਚਲੇ ਗਲੜੀ ਖੁੱਲੀਏ ਮੈਂ ਡਿੱਠਾ ਤਵੇ ਚ ਦਸਤਾਂ ਦੇ ਪੱਤੇ ਆਏ ਵਿੱਚ ਦਸਤਾਂ ਦੇ ਪੱਤੇ ਆਏ ਸਿਪਾਹੀਆਂ ਦਾ ਮੈਂ ਪਿੱਟ ਕੇ ਆਖਿਆ ਮੈਂ ਮਰ ਬੰਨਿਆ ਇਹ ਪੱਤੇ ਕਿਆ ਕਰੇ ਨੇ ਆਦੇ ਨਰਵਾ ਮੇਰੀਆਂ ਮਾਵਾਂ ਤੇ ਭੈਣਾਂ ਦੀ ਖੁਰਾਕ ਸਿਪਾਹੀਆਂ ਤੇ ਹਾਏ ਮੈਂ ਮਰ ਵੰਜਾ ਸਮਝਿਆ ਤੂੰ ਸਈਆ ਦੇ ਜੇ ਸਈਆ ਦੇ ਡਰ ਨਹੀਂ ਮੈਂ ਯਜ਼ੀਦ ਦਾ ਸਿਪਾਹੀ ਨਹੀਂ ਮੈਂ ਮੁਖਤਾਰ ਦਾ ਸਿਪਾਹੀਆ ਸਿਪਾਹੀਆਂ ਦਾ ਪਹਿਲੇ ਕੰਬਦਾ ਪਿਆ ਹਾਂ ਮੁਖਤਾਰ ਦਾ ਨਾਂ ਸੁਣ ਕੇ ਉੱਠਾ ਇਵੇਂ ਮਰੋ ਦੇਖ ਕਿਆ ਲੈ ਕਿਆ ਮਾਮੇ ਦੀ ਸ਼ਾਹੀ ਆ ਗਈ ਇਹਦੀ ਗੁਰਬਤ ਯਾਰ ਇਹਦੀ ਗੁਰਬਤ ਜੀਓ ਜੀਓ ਇਸੇ ਲਫ਼ਜ਼ ਤੇ ਪੂਰੀ ਮਿਹਨਤ ਕਰਾਂ ਮਾਮੇ ਦੀ ਸ਼ਾਹੀ ਹਾਂ ਤੁਹਾਡੇ ਨਾਲ ਉੱਪਰ ਦੀ ਸ਼ਾਹੀ ਆਪਸ ਮਿਲਾ ਮਦੀਨੇ ਜਾਂ ਭੂਫੇ ਪਹੁੰਚਾਉਣਾ ਬੱਚਾ ਦਾ ਮਾਮਾ ਤੇਰੀ ਮਿਹਰਬਾਨੀ ਤੂੰ ਤੁਰ ਵੱਲ ਮੈਂ ਨਹੀਂ ਆਉਂਦਾ ਯਾਰਾ ਮੈਂ ਸੱਚੇ ਵਈਆਂ ਚੰਗਲ ਠੱਕਲਾ ਰਾਸੇ ਆਦਾ ਮੈਂ ਅਕੱਲਾ ਨਹੀਂ ਮੇਰੇ ਨਾਲ ਮਰੀਏ ਯਾਰਾ ਵੰਜ ਮਾਂ ਬੁਲਕਾ ਕਰਾ ਘੋੜੇ ਤੇ ਚੜਾ ਜਲੇ ਬੁਲਕੇ ਦਾ ਨਾਮ ਆਇਆ ਸਈਆ ਦਾਦਾ ਰੋ ਕੇ ਕਿਹੜਾ ਜਵਾਬ ਦਿੰਦਾ ਹੈ ਮੈਂ ਮੈਂਬਰ ਛੋੜੇ ਦਾ ਪੰਜ ਬੰਦਾ ਵਾਦਾ ਕੀਤਾ ਹੈ ਸਿਪਾਹੀ ਸਜਾਦ ਕੋਲ ਆਇਆ ਸਰ ਅੱਗੇ ਰੱਖੇ ਆਕਾ ਹੁਣ ਤਾਂ ਰੱਖ ਨਾ ਰਹੋ ਇਹ ਤੁਹਾਡੇ ਦੁਸ਼ਮਣਾਂ ਦੇ ਸਾਰੇ ਨਾਲੇ ਨੌਕਰ ਮੁਖਤਾਰ ਪਿਆ ਤੂੰ ਪਿਆ ਤਖਤ ਤੇ ਬਹਿ ਸ਼ਾਹੀ ਕਰ ਜਲੇ ਕੂਫੇ ਦਾ ਨਾਮ ਤਖਤ ਆਇਆ ਚੁੱਕੇ ਖੂਨ ਦੇ ਸਜਾਦ ਤੇ ਲੁੱਟ ਪਏ ਤੇ ਯਾਦਾ ਦੇ ਮੁਖਤਾਰ ਤੂੰ ਆਖੇ ਬਿਮਾਰ ਉਹ ਹੁਣ ਖੂਫਿਆ ਨਹੀਂ ਸੰਗਦਾ ਅਮਾ ਸ਼ਾਮ ਕੈਦੀ ਹੋਲ ਗਿਆ ਹੈ ਹੁਣ ਤਾਜ ਸੁਹਾਨਾ ਸੰਗਦਾ ਤੋੜੇ ਲੱਖ ਕਾਤਲ ਚਾਰ ਕਤਲ ਕਰੇ ਮੇਰਾ ਹੱਥ ਬਲਾਨੇ